ਵੈਲਕਮ ਬੈਕ ਟੂ ਮਾਈ ਚੈਨਲ ਗੰਨੂ ਸਕਾਈਕਿੰਗ। ਅਤੇ ਅੱਜ ਦੀ ਵੀਡੀਓ ਤੁਹਾਨੂੰ ਗੁੱਡੇ ਵਿਖਾਉਂਦੇ ਹਾਂ, ਪੌਣੀ ਦੇ ਗੁੱਡੇ, ਪੌਣੀ ਦੇ ਬਟ ਡਿਜ਼ਾਇਨ ਇਹਨਾਂ ਦੇ ਪੂਰੇ ਵੱਡੇ ਗੁੱਡਿਆਂ ਦੇ ਮੰਗਣ ਪਏ ਹੋਏ। ਅਤੇ ਘੱਟੋ ਘੱਟ ਹੈ 80 ਗੁੱਡੇ ਹੋਣੇ ਆ, ਇੰਨੇ ਗੁੱਡੇ ਹੋਣੇ। ਅਤੇ ਇੱਕ ਇੱਕ ਕੱਢ ਕੇ ਸਾਰੇ ਵਿਖਾਉਂਦਾ ਤੁਹਾਨੂੰ ਇਹਦੇ ਵਿੱਚੋਂ ਕੱਢ ਕੇ। ਆਹ ਲਓ ਬਾਬਾ ਰੱਖਿਆ, ਇਹ 'ਚ ਇੱਕ ਇੱਕ ਡਿਜ਼ਾਇਨ ਦਾ ਪਿਆ ਹੋਇਆ ਪੀਸ। ਅਤੇ ਇੱਥੋਂ ਦੀ ਸਟਾਰਟ ਕਰਦੀ ਹਾਂ ਹਾਲੇ, ਡਿਜ਼ਾਇਨ ਚੈੱਕ ਕਰੋ ਪਹਿਲੇ। ਆਹ ਗੁੱਡੇ ਦਾ ਸਾਈਜ਼ ਪੌਣੀ ਹੈਗਾ। ਅਤੇ ਆਹ ਪਿਛਲਾ ਡਿਜ਼ਾਇਨ ਚੈੱਕ ਕਰੋ, ਡਿਜ਼ਾਇਨ 'ਚ ਇਹ 'ਚ ਡਿਜ਼ਾਇਨ ਘੱਟੋ ਘੱਟ 10-12 ਡਿਜ਼ਾਇਨ ਹੋਣੇ ਆ ਇਹਦੇ ਵਿੱਚ, ਕੀ ਪਤਾ ਜ਼ਿਆਦਾ ਹੀ ਹੋਣਾ। ਆਹ ਗੁੱਡਾ ਚੈੱਕ ਕਰੋ, ਸਾਈਜ਼ ਪੌਣੀ ਦਾ ਇੱਥੋਂ ਇੱਥੋਂ ਹਿਸਾਬ ਲਾ ਲਓ। ਪਿੱਛੇ 3 ਤਵਾ ਪਿਆ ਜੀ, ਅਤੇ ਉਹ 3 ਤਵੇ ਬਹੁਤ ਵਧੀਆ। 3 ਤਵੇ ਦੀ ਵੀਡੀਓ ਮੈਂ ਨੈਕਸਟ ਪਾਵਾਂਗਾ ਥੋੜ੍ਹੇ ਦਿਨਾਂ ਬਾਅਦ, ਕਿਉਂਕਿ ਜ਼ਿਆਦਾ ਹੋਣਗੇ ਨਾ। ਅਤੇ ਇਹ ਕਾਲਾ ਗੁੱਡਾ ਚੈੱਕ ਕਰੋ ਪੌਣੀ ਦਾ, ਬਹੁਤ ਵਧੀਆ ਜੀ। ਆਹ ਕਟਿੰਗ 'ਚ ਬਣਿਆ ਆ, ਅਤੇ ਇੱਕ ਵਾਰੀ ਆਹ ਚੀਜ਼ ਚੈੱਕ ਕਰੋ, ਨਖਲੋ ਘਾਟ ਚੈੱਕ ਕਰੋ, ਬਹੁਤ ਵਧੀਆ। ਇੱਧਰਲੇ ਪਾਸੇ ਵੀ ਹੋਈ ਹੋਈ, ਬਟ ਕੋਫੀ ਦੇ ਉੱਤੇ ਆ ਗਿਆ ਨਾ, ਤਾਂ ਲੱਭਣ ਡਿਆ। ਦੇਖੋ ਬਹੁਤ ਸਹੀ, ਆਹ ਪਿੱਛੋਂ ਹੀ ਵਾਹ ਕੱਢੀ ਜਾਂਦੇ ਆ, ਡਿਜ਼ਾਇਨ ਮਿਕਸ ਹੈਗੇ ਆ। ਆਹ ਦੇਖੋ ਗੁੱਡਾ, ਇੰਜ ਦੀ ਕਟਿੰਗ ਤੁਸੀਂ ਵੇਖੀ ਨਹੀਂ ਹੋਣੀ ਕਿਤੇ, ਆਪ ਹੀ ਪਾਈ ਹੋਈ ਮੈਂ। ਆਹ ਦੇਖੋ ਇੱਕ ਆ ਜਿਹੜੀ ਆ, ਇਸ ਤਰ੍ਹਾਂ ਘੁੰਮ ਘੁੰਮ ਕੇ ਕਟਿੰਗ ਹੈ ਨਾ, ਆਹ ਜ਼ਿਆਦਾ ਡਿਫੀਕਲਟ ਹੁੰਦੀ, ਦੇਖਣ 'ਚ ਲੱਗਦਾ ਪਿਆ ਸੌਖੀ ਹੋ ਗਈ। ਆਹ ਦੇਖੋ ਅੱਗੋਂ ਗੁੱਡੇ ਦੀ ਲੁੱਕ ਬਹੁਤ ਵਧੀਆ ਹੈਗੀ ਹੈ, ਆਹ ਵਧੀਆ ਬਣਿਆ ਜੀ ਗੁੱਡਾ, ਬਹੁਤ ਸਹੀ ਗੁੱਡਾ ਜੀ। ਬਾਕੀ ਹਵਾਵਾਂ ਅੱਜ ਕੱਲ੍ਹ ਤੇਜ਼ ਚੱਲਣੀਆਂ, ਇੱਕ ਅੱਧੇ ਦੀ ਫਲਾਇੰਗ ਡੈਸ ਕਰਦੇ ਹਾਂ, ਇਹਦੀ ਹੀ ਕਰਦਾ ਫਲਾਇੰਗ ਡੈਸ, ਕਿਉਂਕਿ ਆਹ ਡਿਜ਼ਾਇਨ ਬਹੁਤ ਵਧੀਆ ਹੈਗਾ ਅਤੇ ਉੱਡੇਗਾ ਨਾ ਬਹੁਤ ਵਧੀਆ ਲੱਗੇਗਾ। ਆਹ ਦੇਖੋ ਗੁੱਡਾ, ਬਾਕੀ ਲਾਸਟ ਦੇ ਵਿੱਚ ਇੱਕ ਅੱਧੇ ਵੀਡੀਓ ਪੂਰੀ ਐਡ ਕਰ ਦਾਂਗਾ ਸਾਰੇ ਗੁੱਡਿਆਂ ਦੀ ਇਕੱਠੀ, ਵਧੀਆ ਲੱਗੇਗੀ। ਆਹ ਦੇਖੋ ਬਹੁਤ ਸਹੀ ਗੁੱਡਾ ਬਣਾਇਆ ਜੀ, ਬਹੁਤ ਜ਼ਿਆਦਾ ਵਧੀਆ। ਅਤੇ ਤੀਲੇ ਵੀ ਚੈੱਕ ਕਰ ਲਓ, ਬਾਂਸੀ ਤੀਲੇ ਹੈਗੇ, ਇੱਥੇ ਗਠਾਨ ਹੋਣੀ ਹੈ ਇਹਦੀ, ਇੱਥੇ ਹੈਗੀ ਮੋਢੇ ਦੇ ਉੱਤੇ, ਕਿਸੇ ਦੂਸਰੇ ਦੀ ਵਿਖਾਉਣਾ ਉਹਦੀ ਹੈਗੀ। ਬਾਕੀ ਇੱਕ ਆਹ ਵੀ ਡਿਜ਼ਾਇਨ ਤੁਸੀਂ ਵੇਖਿਆ ਨਹੀਂ ਹੋਣਾ ਕਿਤੇ, ਆਹਦਾ ਆਹ ਵੀ ਆਪ ਹੀ ਬਣਾਇਆ। ਬਾਕੀ ਇਹਨਾਂ ਦੇ ਡਿਜ਼ਾਇਨ ਦਾ ਸਿਸਟਮ ਹੈਗਾ, ਕੋਈ ਕਾਪੀ ਘੱਟ ਹੀ ਕੀਤੀ ਗਈ ਇਹਦੀ, ਸਾਰੇ ਆਪ ਹੀ ਬਣਾਏ ਡਿਜ਼ਾਇਨ, ਜਿਹੜੇ ਹੁੰਦੇ ਨਹੀਂ ਨਾ ਉਹੀ ਪਹਿਲੇ ਡਿਜ਼ਾਇਨ ਮੈਂ ਹੀ ਬਣਾਇਆ। ਮਤਲਬ ਇੱਕ ਆਹ ਗੁੱਡਾ ਚੈੱਕ ਕਰੋ, ਪੌਣੀ ਦਾ ਗੁੱਡਾ, ਇਹ ਬਹੁਤ ਸਹੀ ਗੁੱਡਾ ਬਣਿਆ, ਇਹ ਬਹੁਤ ਜ਼ਿਆਦਾ ਵਧੀਆ, ਅਤੇ ਤੀਲਾ ਵੀ ਬਹੁਤ ਤਗੜਾ ਲੱਗਾ। ਆਹ ਦੇਖੋ ਗਠਾਣ, ਆਹ ਅਤੇ ਗੁੱਡੇ ਸਾਰੇ ਬਾਂਸੀ ਬਣਾਏ। ਬਾਕੀ ਆਹ ਚੈੱਕ ਕਰੋ ਗੁੱਡੇ ਦੀ ਸਫਾਈ ਬਹੁਤ ਆਈ ਹੈ, ਅਤੇ ਛੜਾੜਾ ਗੁੱਡਾ ਬਣਿਆ ਜੀ। ਅਤੇ ਇੱਧਰ ਸਾਈਡ 'ਤੇ ਜਿਹੜਾ ਪਾਇਆ ਨਾ, ਬਹੁਤ ਵਧੀਆ ਬਣੇ ਗੁੱਡੇ, ਐਂ ਦੇ ਪੌਣੀ ਦੇ ਗੁੱਡੇ ਨਹੀਂ ਤੁਸੀਂ ਵੇਖੇ ਹੋਣੇ, ਸਾਰੇ ਨਿੱਕੇ ਗੁੱਡੇ ਬਣਾਏ ਆ। ਆਹ ਕਿਸੇ ਦੇ ਹੈਗੇ ਸੀ, ਕਾਫੀ ਚਿਰ ਤੋਂ ਲੱਗਾ ਹੋਇਆ ਸੀ ਮੈਂ ਗਰਮੀਆਂ ਦਾ ਹੀ ਬਣਾਉਣ ਦੇ, ਕਿਉਂਕਿ ਜ਼ਿਆਦਾਤਰ ਮੈਂ ਵੱਡੇ ਗੁੱਡੇ ਬਣਾਉਂਦਾ ਨਾ, ਅਤੇ ਇੰਨਾ ਟਾਈਮ ਨਹੀਂ ਲੱਗਦਾ। ਆਹ ਪੜੀ ਜੋੜੀ ਹੈਗੀ, ਨਹੀਂ ਪਿਛਲੀ ਪੜੀ ਦੇਖਣਾ, ਆਹ ਵੀ ਬਹੁਤ ਵਧੀਆ। ਆਹ ਚੈੱਕ ਕਰੋ ਡਿਜ਼ਾਇਨ, ਉਹ ਜਿਹੜਾ ਉਹ ਪਾਇਆ ਸੀ ਨਾ ਗੋਲ ਗੋਲ, ਇਸ ਤਰ੍ਹਾਂ ਘਟਾ ਵਾਂਗਾ ਐਚ ਪੂੜਾ ਆਉਂਦੇ ਆ, ਬਹੁਤ ਸਹੀ। ਅਤੇ ਆਹ ਜੋੜ ਪਾਏ ਹੋਏ ਮੈਂ, ਆਣੀ ਜੁੱਤ ਨਹੀਂ ਚਪਕਾਇਆ। ਆਹ ਦੇਖੋ ਗੋਲਡਨ ਪੇਪਰ ਬਸ ਉੱਪਰ ਚਿਪਕਿਆ, ਬਾਕੀ ਜੋੜ ਪਏ। ਆਹ ਦੇਖੋ ਵਾਂਸੀ ਗੁੱਡੇ ਜੀ, ਅਤੇ ਗੁੱਡੇ ਬਣਾਏ ਬਹੁਤ ਵਧੀਆ, ਡਿਜ਼ਾਇਨ ਦੇ ਹਿਸਾਬ ਸਿਰ ਗੁੱਡੇ ਦਾ ਰੇਟ ਵੀ ਬਹੁਤ ਵਧੀਆ ਹੈਗਾ। ਬਾਕੀ ਆ ਵੇਚਣ ਵੁਚਣ ਵਾਸਤੇ ਨਹੀਂ ਹੈਗੇ, ਆਪੀ ਕਿਸੇ ਨੇ ਬਣਵਾਏ ਆ, ਉਹ ਭਾਈ ਨੇ ਲੈ ਆ। ਆਹ ਦੇਖੋ ਇੱਕ ਆਹ ਪੜੀ ਬਹੁਤ ਸਹੀ ਬਣੀ ਹੈ, ਐਂ ਦੇ ਡਿਜ਼ਾਇਨ ਜ਼ਿਆਦਾਤਰ ਮੈਂ 3 ਤਾਵਿਆਂ 'ਚ ਹੀ ਵੇਖੇ, ਪੌਣੀ ਦੇ ਗੁੱਡੇ 'ਚ ਬਣਾਉਂਦਾ ਹੀ ਨਹੀਂ ਡਿਜ਼ਾਇਨ ਕੋਈ, ਜੇ ਬਣਾਉਂਦਾ ਵੀ ਹੋਊਗਾ ਉੱਤੇ ਚਿਪਕਾਉਣ ਵਾਲੇ।
ਸਾਰੇ ਕਟਿੰਗ 'ਚ ਜ਼ਿਆਦਾ ਪਾਏ ਆ ਡਿਜ਼ਾਇਨ, ਅਤੇ ਬਾਕੀ ਪ੍ਰਿੰਟਡ ਵੀ ਬਣਾਏ ਵਿੱਚ। ਆਹ ਪ੍ਰਿੰਟਡ ਚੈੱਕ ਕਰਨਾ ਚੀਜ਼, ਬਹੁਤ ਵਧੀਆ ਗੁੱਡਾ ਬਣਿਆ ਜੀ, ਆਹ ਦੇਖੋ ਪਾਂਡਾ, ਬਹੁਤ ਸਹੀ ਗੁੱਡਾ, ਬਹੁਤ ਵਧੀਆ ਗੁੱਡਾ ਬਣਿਆ ਜੀ ਪਾਂਡਾ, ਅਤੇ ਇੱਕ ਆ ਸ਼ੇਡ ਲੋਈ ਨਾ ਆ ਜਾਂਦਾ ਫਿਰ, ਅਤੇ ਫਿਰ ਉਸ ਤੋਂ ਬਾਅਦ ਇੱਕ ਆਹ ਹੈਗਾ ਜੀ ਕੋਈ, ਆਹ ਦੇਖੋ ਲੋਈ ਨਾਲ ਬਹੁਤ ਵਧੀਆ, ਆਹ ਕਿਹੜਾ ਹੈਗਾ ਬਾਜ ਚੱਕੜ, ਬਾਜ ਵਾਲਾ ਇੱਕੋ ਹੀ ਬਣਾਇਆ ਸੀ ਮੈਂ ਆਪਣੇ ਵਾਸਤੇ ਬਣਾਇਆ ਹੋਇਆ, ਮੈਂ ਸਾਈਡ 'ਤੇ ਕੱਢ ਲੈਣਾ ਗੁੱਡਾ, ਅਤੇ ਇਹ ਵਾਲੇ ਬਾਜ ਵਾਲੇ ਨੂੰ ਮੈਂ ਪੇਚਾ ਮਾਰ ਕੇ ਦਿਖਾਵਾਂਗਾ ਤੁਹਾਨੂੰ, ਜਿਹਦੇ ਕੋਲ ਜਾਏਗਾ ਖੁਸ਼ ਹੋਏਗਾ, ਉਹਦੀ ਤਾਂ ਦਿਹਾੜੀ ਪੈ ਨਹੀਂ। ਆਹ ਦੇਖੋ ਬਾਕੀ ਤਾਜ ਦੇ ਪੱਤੇ ਵੀ ਬਣਾਈਏ, ਆਹ ਦੇਖੋ ਸਾਰੇ ਡਿਜ਼ਾਇਨ ਪੋਣੀ ਦੇ ਵਿੱਚ ਕੱਢਦੇ, ਐਂ ਤਾਂ ਮੈਂ ਤਿੰਨ ਤਾਵੇ ਬਣਾਏ ਸੀ, ਉਹ ਬਲੈਕ 'ਚ ਹੈਗਾ ਅਤੇ ਆਹ ਬਰਾਊਨ 'ਚ ਹੈਗਾ ਜੀ, ਇਹ ਤਿੰਨ ਤਾਵੇ ਵੀ ਬਣਾਏ ਸੀ ਅਤੇ ਹੁਣ ਪੋਣੀ ਦੇ ਕੱਢ ਦਿੱਤੇ, ਅਤੇ ਉਹ ਜਿਹੜੇ ਪਹਿਲੇ ਰੈੱਡ ਅਤੇ ਯੈਲੋ ਕਟਿੰਗ 'ਚ ਗਏ ਸੀ, ਆਹ ਦੇਖੋ ਡਿਜ਼ਾਇਨ ਜ਼ਿਆਦਾ ਜ਼ਿਆਦਾ ਹੈਗੇ ਗੁੱਡੇ, ਛੇ ਛੇ ਅੱਠ ਅੱਠ ਹੈਗੇ ਇੱਕ ਇੱਕ ਡਿਜ਼ਾਇਨ ਦੇ, ਆਹ ਦੇਖੋ ਆਹ ਗੁੱਡਾ ਬਹੁਤ ਵਧੀਆ ਬਣਿਆ, ਇਹਨੂੰ ਟਾਈਮ ਵੀ ਬਹੁਤ ਜ਼ਿਆਦਾ ਲੱਗ ਗਿਆ ਸੀ ਕਿਉਂਕਿ ਜਿਹੜੀ ਕਟਿੰਗ ਪਾ ਦਿੱਤੀ ਨਾ ਵਿੱਚ, ਆਹ ਦੇਖੋ ਫੜ ਪਾੜ ਦੋ ਗੁੱਡੇ, ਆਹ ਗਠਾਨ ਚੈੱਕ ਕਰ ਲਓ, ਇਹ ਆਹ ਵੰਸੀ ਗੁੱਡਾ, ਕੋਈ ਤੀਲੀ ਗੁੱਡਾ, ਇਹਨਾਂ 'ਚ ਤਾਂ ਮੈਂ ਮੋੜਾਂ ਵੀ ਨਹੀਂ ਲਈਆਂ ਕਿ ਬਾਅਦ 'ਚ ਨਾ ਲੋਕ ਕਹਿੰਦੇ ਫੋਨ ਆ ਜਾਂਦਾ ਹੈਗਾ ਕਿ ਪੌਣੀ ਦੇ ਗੁੱਡੇ ਬਣਾਏ ਸੀ, ਤਾਂ ਕਰਕੇ ਕਿਉਂਕਿ ਪੌਣੀ ਦੇ ਪਤਾ ਹੀ ਨਹੀਂ ਮੇਰਾ ਜ਼ਿਆਦਾਤਰ ਹੁੰਦਾ ਸੀਨ ਵੱਡੇ ਗੁੱਡੇ ਬਣਾਵਾਂ, ਦੋ ਤਾਵੇ ਹੋ ਗਏ ਤਿੰਨ ਤਾਵੇ ਹੋ ਗਏ ਬਸ, ਜਾਂ ਪਤੰਗਾਂ, ਆ ਪਤੰਗ ਪਿੱਛੇ ਵੇਖ ਹੀ ਸਕਦੇ ਹੋ ਇੱਕੋ ਪਿੱਛੇ ਵੀ ਬਹੁਤ ਵਧੀਆ ਕੁੱਪ ਹੈਗਾ, ਅਤੇ ਆਹ ਪਤੰਗ 10 ਗਿੱਠੀ ਦੀ ਨਵੀਂ ਬਣਾਈ ਸੀ ਇੱਕ ਹੋਰ, ਅਤੇ ਇਹਦੇ ਵਿੱਚ ਡਿਜ਼ਾਇਨਿੰਗ ਹੋਣੀ ਮੋੜ ਲੱਗਣੇ, ਆਹ ਦੇਖੋ ਗੁੱਡਾ ਫਿਰ ਉਹ ਵਾਲਾ ਡਿਜ਼ਾਇਨ ਆ ਗਿਆ, ਅਤੇ ਕਾ ਚੈੱਕ ਕਰੋ ਪਾਕਿਸਤਾਨੀ ਡਿਜ਼ਾਇਨ ਜਿਹਨੂੰ ਕਹਿੰਦੇ ਆ, ਛਾਪਾ ਲੱਗਾ ਛਾਪਾ ਹੁੰਦਾ ਬਟਾ ਯੈਲੋ ਗੁੱਡਾ, ਇੱਕ ਇਹ 'ਚ ਵਾਈਟ ਵੀ ਹੋਣਾ, ਆਹ ਪਿੱਛੇ ਤਾਂ ਇੰਜ ਦਾ ਹੀ ਆ ਗਿਆ ਫਿਰ ਨਾ ਫਲੋ ਕਾਰਡ ਵਾਂਗ ਦਾ, ਇੱਕ ਇਹਦੇ 'ਚ ਵਾਈਟ ਵਾਈਟ ਵੀ ਹੈਗਾ ਸੀ, ਆਹ ਦੇਖੋ ਇੱਕ ਹਿਸਾਬ ਦੇ ਪੂਰੇ ਤੁਹਾਨੂੰ ਮੈਂ ਸਾਰੇ ਹੀ ਗੁੱਡੇ ਵਿਖਾਏ, ਆਹ ਸੱਚ ਇੱਕ ਪੇਂਟਿੰਗ ਹੈਂਡ ਪੇਂਟਿੰਗ 'ਚ ਬਣਾਏ ਗੁੱਡੇ ਪੋਣੀ ਦੇ ਗੁੱਡੇ, ਉਹ ਵੀ ਹੈਂਡ ਪੇਂਟਿੰਗ 'ਚ, ਹੈਪੀ ਲੋਹੜੀ ਲਿਖਿਆ, ਇਹ ਬਹੁਤ ਸਹੀ ਗੁੱਡਾ ਬਣਿਆ ਬਈ, ਇਹ ਆਹ ਦੇਖੋ ਬਾਕੀ ਤਾਂ ਉਹ ਵਾਲਾ ਆ ਗਿਆ, ਆਹ ਗੁੱਡਾ ਬਹੁਤ ਸਹੀ ਬਣਿਆ, ਇਹ ਇਹ ਪੇਂਟਡ ਗੁੱਡਾ, ਇਹ ਪੇਂਟ ਕੀਤਾ ਹੈ ਗੁੱਡੇ ਦੇ ਉੱਤੇ, ਆਹ ਦੇਖੋ ਅਤੇ ਆਹ ਗੁੱਡਾ ਦੇ ਵਾਈਟ ਗੁੱਡਾ ਬਹੁਤ ਸਹੀ ਬਣਿਆ, ਇੱਧਰ ਦੇਖੋ ਕਮਾਨ ਚੱਕੜ ਗੁੱਡੇ ਦੀ, ਗੁੱਡੇ ਤੁਹਾਨੂੰ ਮੈਂ ਬੈਂਡ ਘੜ ਕੇ ਵਿਖਾਉਣਾ ਕਿਤੇ, ਆਹ ਦੇਖਣਾ ਬਹੁਤ ਤਗੜਾ ਗੁੱਡਾ ਹੈ ਬਹੁਤ, ਜਿਹੜੇ ਜਿਹੜੇ ਜ਼ਿਆਦਾਤਰ ਪਲੇਨ ਗੁੱਡੇ ਰੱਖੇ ਨਾ ਜਿਸ ਤਰ੍ਹਾਂ ਕਟਿੰਗ 'ਚ, ਆਹ ਵਾਲੇ ਮੈਂ ਤਗੜੇ ਰੱਖੇ ਥੋੜ੍ਹੇ ਕਿਉਂਕਿ ਥੋੜ੍ਹੇ ਸਹੀ ਰਹਿੰਦੇ ਹੈਗੇ ਤਗੜੇ ਗੁੱਡੇ, ਬਾਕੀ ਆ ਜਿਹੜੇ ਜ਼ਿਆਦਾ ਕਟਿੰਗ ਜਿਹੜੇ 'ਚ ਪਾ ਦੇ ਨਾ ਉਹ ਥੋੜ੍ਹੇ ਮੈਂ ਮੁਲਾਇਮ ਹੱਥ ਦੇ ਰੱਖੇ, ਪਿੱਛੇ ਤਾਂ ਉਂਝ ਦੀ ਪੜੀ ਆ ਗਈ, ਫਿਰ ਡਿਜ਼ਾਇਨ ਬਾਅਦ ਦੇਖੀ ਉਹ ਤੁਸੀਂ ਕਿੰਨੇ ਕਿੰਨਾ ਹੀ ਡਿਜ਼ਾਇਨ ਹੈਗਾ, ਗੁੱਡੇ ਵੀ ਬਹੁਤ ਹੈ, ਅਤੇ ਇੱਕ ਲਫਾਫਾ ਨਹੀਂ ਖਾਲੀ ਹੋਇਆ, ਦੋ ਹੋੜ ਪਏ ਪਿੱਛੇ, ਜਿਹੜਾ ਪਹਿਲੇ ਆਇਆ ਸੀ ਔਰੇਂਜ 'ਚ ਅਤੇ ਬਲੈਕ 'ਚ ਸੀ, ਪਤਾ ਨਹੀਂ ਬਰਾਊਨ 'ਚ ਸੀ, ਆਹ ਯੈਲੋ ਆ ਗਿਆ, ਉਹ ਯੈਲੋ ਅਤੇ ਰੈੱਡ ਆ ਗਿਆ, ਫਿਰ ਆਹ ਗੁੱਡੇ ਵੀ ਬਹੁਤ ਸਹੀ ਬਣੇ, ਇਹਨਾਂ ਦੀ ਕਮਾਨ ਬਹੁਤ ਸਹੀ ਵਧੀਆ ਲੱਗੀ ਮੈਨੂੰ, ਗੁਲਾਈ ਆ ਗਈ ਨਾ ਉੱਤੋਂ, ਇਹਨਾਂ ਦੇ ਜਿਹੜਾ ਨਖਲਊ ਘਾਟ ਲਾਏ ਨਾ ਟੈਡੀ ਬਾਨ ਵੀ ਜਿਹਨੂੰ ਕਹਿੰਦੇ ਆ, ਉਹ ਥੋੜ੍ਹਾ ਮੈਂ ਕਟਿੰਗ 'ਚ ਪਾਇਆ, ਪਾਕਿਸਤਾਨ 'ਚ ਪੈਂਦੇ ਆ ਇਹਦੇ, ਉੱਥੋਂ ਹੀ ਪਾਇਆ ਮੈਂ ਉਹਨਾਂ ਦਾ ਹੀ, ਆਹ ਦੇਖੋ ਬਾਕੀ ਆਹ ਆਪਣਾ ਹੀ ਡਿਜ਼ਾਇਨ ਹੈਗਾ, ਆਹ ਬਾਕੀ ਉੱਤੇ ਗੁੱਡੇ ਦੇ ਉੱਤੇ ਪ੍ਰਿੰਟ ਹੋਇਆ
ਜੇ ਕੋਈ ਕਹੀਏ ਨਾ ਕਿ ਪਹਾੜਾ ਸਟਿੱਕਰ ਹੈਗਾ ਵਾ ਇਹਨਾਂ ਇਹਨਾਂ ਉਹ ਚੀਜ਼ ਨਹੀਂ ਹੈਗੀ ਇਹਦੀ। ਅੱਗੇ ਫੇਡ ਆ ਜਾਂਦੇ ਆ, ਵਾਈਟ ਵਾਲਾ ਆਇਆ ਜੀ ਹੁਣ ਜਿਹੜਾ ਯੈਲੋ ਦੇ ਨਾਲ ਹੈਗਾ ਸੀ, ਅਤੇ ਤਾਸ਼ ਵਾਲਾ ਆ ਗਿਆ ਨਾ। ਬਾਕੀ ਆ ਸਾਰੇ ਇੱਕ ਵਾਰੀ ਕੱਢ ਕੇ ਸਹੀ ਤਰੀਕੇ ਨਾਲ ਰੱਖਾਂਗੇ, ਹੁਣ ਇੱਕ ਵਾਰੀ ਨਾਲ ਚੈਕਿੰਗ ਹੋਈ ਹੈਗੀ ਨਾ ਗੁੱਡਿਆਂ ਦੀ। ਆਹ ਦੇਖੋ ਵਾਈਟ ਵਾਲਾ ਪੂਰਾ ਕਟਿੰਗ 'ਚ ਡਿਜ਼ਾਇਨ ਪਾਇਆ ਜੀ, ਬਹੁਤ ਜ਼ੋਰਦਾਰ ਡਿਜ਼ਾਇਨ ਪਾਇਆ ਫੇਰ ਯੈਲੋ 'ਚ, ਅਤੇ ਇੱਕ ਉਹ ਪਿੱਛੇ ਸ਼ੇਡ ਹੈਗਾ ਮੇਰੇ ਖਿਆਲ ਲੋਇੰਗ ਆਹ ਕਿਹੜਾ ਦਾ। ਹਾਂਜੀ ਇੱਕ ਆ ਤਿੰਨ ਤਾਵੇ ਦੀ ਮੈਂ ਵੀਡੀਓ ਨਹੀਂ ਪਾਈ, ਬਲੈਕ ਬਣਾਏ ਸੀ ਉਹ ਚੱਲ ਗਏ ਜੋਕੜ ਵਾਲੇ, ਕਿਸੇ ਨੇ ਬਣਵਾਏ ਸੀ ਆ ਲਾਸਟ ਈਅਰ ਦਾ ਡਿਜ਼ਾਇਨ ਹੋਣਾ, ਤੁਸੀਂ ਵੇਖਿਓ ਲਾਸਟ ਈਅਰ ਬਹੁਤ ਜ਼ਿਆਦਾ ਬਣਾਏ ਸੀ ਆ ਗੁੱਡੇ ਮੈਂ, ਅਤੇ ਤਿੰਨ ਤਾਵੇ ਇੱਥੇ ਹੈਗੇ ਆ। ਬਾਕੀ ਮੈਂ ਇਹਦਾ ਗੁੱਡਾ ਬਣਾਉਣ ਲੱਗਾ, ਇਹਨਾਂ ਦੇ ਨਾਲ ਹੀ ਵੀਡੀਓ ਆਈ ਹੈਗੀ ਆ ਗੁੱਡੇ ਦੀ, ਇੱਕ ਕਾਲ ਆ ਅਤੇ ਇੱਕ ਲੱਡੂ ਵਾਲਾ ਵੀ ਹੈਗਾ, ਬਾਕੀ ਸ਼ੋਰਟਸ 'ਚ ਪਾਏ ਹੀ ਹੋਣੇ ਆ, ਕੱਲ੍ਹ ਪਾਇਆ ਸੀ ਆਹ ਗੁਲਾਬੀ ਦੇ ਨਾਲ, ਅਤੇ ਆਹ ਪਿੱਛੇ ਉਹ ਮਿਕਸ ਹੋਏ ਹੋਏ ਗੁੱਡੇ ਇੱਕ ਡਿਜ਼ਾਇਨ ਦੇ ਹੈਗੇ ਛੇ ਛੇ ਸੱਤ ਸੱਤ, ਇਹ ਵਾਲਾ ਸਿੰਗਲ ਹੀ ਹੈ ਪੀਸ, ਇਹ ਵੀ ਇੱਕ ਆਪਣਾ ਵੱਖਰਾ ਰੱਖਿਆ ਸੀ ਗੁੱਡਾ। ਆਹ ਲਾ ਕਟਿੰਗ ਚੈੱਕ ਕਰ ਲਓ ਕਿੰਨੀ ਪਾਈਏ, ਇੱਕ ਆਹ ਵਾਲਾ ਅਤੇ ਇੱਕ ਬਾਜ ਵਾਲਾ, ਆਹ ਦੋ ਗੁੱਡੇ ਕੱਢਣੇ ਆਪਣੇ, ਅਤੇ ਇਹਦੀ ਮੈਂ ਅਤੇ ਇਹਦੀ ਅਤੇ ਬਾਜ ਦੀ ਫਲਾਇੰਗ ਡਰੈਸ ਦੀ ਵੀਡੀਓ ਪਾਵਾਂਗਾ, ਅਤੇ ਕਾਰ ਡਿਜ਼ਾਇਨ ਚੈੱਕ ਕਰ ਲਓ, ਮਤਲਬ ਘਾੜ ਵਿੱਚ ਬਟਰਫਲਾਈ ਲੱਗੀ ਹੋਈ ਹੈ, ਬਹੁਤ ਵਧੀਆ ਇਹ ਗੁੱਡਾ, ਇਹਦਾ ਤਾਂ ਪ੍ਰਿੰਟਿੰਗ ਦਾ ਹੀ ਮੁੱਲ ਹੈਗਾ ਗੁੱਡੇ ਦਾ, ਇਹ ਗੁੱਡੇ ਇਹ ਹੈਗਾ ਬਾਕੀ ਉੱਡਣ ਗਿਆ ਅਸਮਾਨ 'ਚ, ਇਹ ਹੈਗਾ ਕਿ ਐਂ ਦਾ ਕੋਈ ਹੋਰ ਨਹੀਂ ਲੱਭੇਗਾ ਕਿਤੇ, ਜਿਹੜੇ ਪੌਣੀ 'ਤੇ ਜਿਸ ਟਾਈਮ ਲੱਭਦੇ ਨਾ ਇੱਕ ਨਡਾਇਆ ਉਹਦਾ ਹੀ ਅੱਗੇ ਵੀ ਉੱਡਦਾ ਹੁੰਦਾ, ਉਹ ਚੀਜ਼ ਨਹੀਂ ਹੈਗੀ ਮਿਲਣਗੇ ਨਹੀਂ ਕਿਤੋਂ ਹੋਰ, ਅਤੇ ਆਹ ਬਸ ਜਿਹਦੇ ਕੋਲ ਚੱਲ ਗਏ ਉਹਦੇ ਹੀ ਆ। ਆਹ ਦੇਖੋ ਗੁੱਡੇ ਮੈਂ ਕਿਹਾ ਨਾ ਜ਼ਿਆਦਾ ਜ਼ਿਆਦਾ ਬਣਾਏ ਗੁੱਡੇ, ਆਹ ਦੇਖੋ ਚਾਰ ਗੁੱਡੇ ਹੈਗੇ ਇੱਕੋ ਡਿਜ਼ਾਇਨ ਦੇ, ਪੜੀਆਂ ਹੈਗੀਆਂ ਗੁੱਡੇ ਘੱਟ ਨਹੀਂ ਬਣਾਏ, ਗੁੱਡੇ ਤਾਂ ਕਾਫੀ ਬਣਾਏ ਆ। ਆਹ ਵਾਲੇ ਡਿਜ਼ਾਇਨ ਮੇਰੇ ਖਿਆਲ ਨਾਲ 10-12 ਪੀਸ ਹੈਗੇ ਸੀ, ਆਹ ਡਿਜ਼ਾਇਨ ਵੀ ਬਹੁਤ ਜ਼ੋਰਦਾਰ ਬਣਿਆ ਸੀ। ਇਹ ਆ ਗਈ ਇੱਕ ਉਂਜ ਦਾ ਜੋੜੀ ਹੈਗੀ ਸੀ, ਆਹ ਦੇਖੋ ਜੋੜੀ ਕੱਢਣੀ ਆ ਵਾਲੀ, ਆਹ ਗੁੱਡੇ ਦੇ ਉੱਤੇ ਨਾ ਮਿਹਨਤ ਬਹੁਤ ਹੋ ਗਈ ਸੀ, ਕਾਫੀ ਕਟਿੰਗ ਜ਼ਰੂਰਤ ਤੋਂ ਜ਼ਿਆਦਾ ਕਟਿੰਗ ਕਰਤੀ, ਬਾਕੀ ਇਹ ਪੜੀ ਵੀ ਬਹੁਤ ਸੇ ਬਣੀ, ਅਤੇ ਇੱਕ ਹੋਰ ਗੁੱਡਾ ਹੈਗਾ ਜੀ, ਆਹ ਦੇਖੋ ਇਹਦੇ ਉੱਤੇ ਨਾ ਸਕੈਚਿੰਗ ਕੀਤੀ ਹੋਈ ਹੈ ਗੁੱਡੇ ਦੇ ਉੱਤੇ, ਆਹ ਇੱਕੋ ਹੀ ਬਣਾਇਆ ਇੱਕ 'ਚ ਬੱਸ ਹੋ ਗਈ ਗੁੱਡੇ ਬਣਾਉਣ 'ਚ, ਇੱਕ ਬਣਾਉਣ ਕਈ ਬੱਸ ਮੈਂ ਹੈਗਾ ਫਿਰ ਹੋਰ ਨਹੀਂ ਬਣਨਾ ਵਾਲਾ, ਬਣ ਗਿਆ ਜੋ ਬਣ ਗਿਆ, ਬਾਕੀ ਮੈਂ ਕਿਹਾ ਸੀ ਨਾ ਗੁੱਡੇ ਜ਼ਿਆਦਾ ਹੈਗੇ, ਆਹ ਦੇਖੋ ਰੈਡ ਅਤੇ ਉਹ, ਬਾਕੀ ਆ ਤਿੱਤਲੀਆਂ ਵਾਲੇ ਵੀ ਹੁਣ ਦੇਖਣਾ ਤੁਸੀਂ ਗੁੱਡੇ ਤਾਂ ਕਾਫੀ ਹੈਗੇ ਆ, ਉਹ ਭਾਈ ਨੇ ਲੋਹੜੀ ਦੇ ਲਾਗੇ ਗੁੱਡੀ ਉਡਾਉਂਦੇ ਆ, 3-4 ਮਹੀਨੇ ਬਾਅਦ 'ਚ ਉਹ ਗੁੱਡੀ ਉਡਾਉਂਦੇ ਰਹਿੰਦੇ ਆ, ਤਾਂ ਕਰਕੇ ਉਹਨਾਂ ਨੇ ਪਹਿਲੇ ਵੀ ਜਿਹੜੇ ਮੈਂ ਪਿੱਛੇ ਪਾਕਿਸਤਾਨੀ ਪਾਉਣੀ ਅਤੇ ਤਾਵੀ ਦੇ ਗੁੱਡੇ ਬਣਾਏ ਸੀ ਨਾ ਉਹਨਾਂ ਹਾਸੇ ਬਣਾਏ ਸੀ, ਉਹ ਲੈ ਗਏ ਹੋਏ ਅਤੇ ਆਹ ਰਹਿ ਗਏ ਸੀ ਬਸ ਉਹਨਾਂ ਦੇ, ਆਹ ਦੇਖੋ ਗੁੱਡੇ ਤਾਂ ਕਾਫੀ ਜ਼ਿਆਦਾ ਜ਼ਿਆਦਾ ਕੁਆਂਟਿਟੀ 'ਚ ਬਣਾਏ ਡਿਜ਼ਾਇਨ ਦੇ, ਮਤਲਬ ਇੱਕ ਇੱਕ ਨਹੀਂ ਬਣਾਇਆ ਪੀਸ, 8-8 10-10 ਹੈਗੇ ਸੀ ਇੱਕ ਡਿਜ਼ਾਇਨ ਦੇ, ਕਿਸੇ ਦੇ 12 ਵੀ ਹੈਗੇ ਸੀ ਇਸ ਹਿਸਾਬ ਨਾਲ ਬਣੇ, ਆਹ ਦੇਖੋ ਆਹ ਵਾਲੇ 4 ਹੀ ਬਣੇ ਸੀ ਗੁੱਡੇ, ਇਹ 'ਤੇ ਵੀ ਜ਼ਰੂਰਤ ਤੋਂ ਜ਼ਿਆਦਾ ਡਿਜ਼ਾਇਨ ਕਰ ਦਿੱਤਾ ਸੀ ਗੁੱਡੇ ਨੂੰ, ਐਂ ਦੇ ਬਾਕੀ ਪਾਕਿਸਤਾਨ 'ਚ ਬੰਦੇ ਗੁੱਡੇ ਆ ਮੈਂ ਵੇਖੇ ਹੋਏ, ਉੱਥੇ ਡਿਜ਼ਾਇਨ ਨਹੀਂ ਆਇਆ ਹੋਣਾ ਬਟ ਐਂ ਦੇ ਮੈਂ ਵੇਖੇ ਹੋਏ ਕਾਫੀ ਗੁੱਡੇ, ਆਹ ਦੇਖੋ ਬਹੁਤ ਡਿਜ਼ਾਇਨ ਹੈਗੇ, ਆਹ ਦੇਖਿਆ ਕਿਹਾ ਸੀ ਨਾ ਜ਼ਿਆਦਾ ਹੈਗੇ ਗੁੱਡੇ, ਵੀ 4-5 ਕੁ ਹੈਗੇ ਗੁੱਡੇ, ਆਹ ਦੇਖੋ
ਵਾਈਟ ਵੀ ਇੱਕ ਜੋੜੀ ਆ ਗਈ ਵਾਈਟ ਅਤੇ ਦੋ ਪਹਿਲੇ ਨਿਕਲ ਗਏ ਆਹ ਦੇਖੋ ਅਤੇ ਇੱਕ ਆ ਕਿਹੜੇ ਹੈਗੇ ਇੱਕ ਪਾਂਡਾ ਵੀ ਹੈਗਾ ਅਤੇ ਸ਼ੇਡ ਵੀ ਹੈਗਾ ਪਾਂਡਾ ਚਲੋ ਪਹਿਲੇ ਵਿਖਾ ਦਿੱਤਾ ਪਿੱਛੇ ਹੈਗਾ ਅਤੇ ਵੀ ਆਹ ਦੇਖੋ ਪਾਂਡਾ ਸ਼ੇਡ ਆਹ ਵੀ ਸ਼ੇਡ ਵਾਲਾ ਬਹੁਤ ਸਹੀ ਬਣਿਆ ਗੁੱਡਾ ਮੈਂ ਸੋਚਣ ਦਿਆ ਸੀ ਬਲੈਕ ਜਾਂ ਬਰਾਊਨ ਜਾਂ ਬਲੈਕ ਗੁੱਡੇ 'ਤੇ ਬਣਿਆ ਹੋਵੇ ਬਹੁਤ ਸਹੀ ਲੱਗੇਗਾ ਬਾਕੀ ਆਹ ਚੀਜ਼ ਬਹੁਤ ਵਧੀਆ ਬਣੀ ਜੀ ਅਤੇ ਇੱਕ ਲਾਸਟ ਰਹਿ ਗਿਆ ਲਫਾਫਾ ਉਹ ਖੋਲ੍ਹਣ ਦਾ ਫਾਇਦਾ ਨਹੀਂ ਸੇਮ ਹੀ ਚੀਜ਼ਾਂ ਹੈਗੀਆਂ ਉਹਦੇ ਵਿੱਚ ਵੀ ਆਹ ਦੇਖੋ ਬਹੁਤ ਵਧੀਆ ਗੁੱਡੇ ਬਣੇ ਬਹੁਤ ਜ਼ਿਆਦਾ ਜੀ ਬਾਕੀ ਇਹਦੇ ਵਿੱਚ ਸੇਮ ਹੀ ਚੀਜ਼ਾਂ ਵੀ ਚਲੋ ਕੱਢ ਹੀ ਦਿੰਦੇ ਹਾਂ ਆਏ ਹੁਣ ਥੱਲੇ ਦੇ ਸਾਰੇ ਵਿਖਾ ਕੇ ਜਾਂਦਾ ਗੁੱਡੇ ਕੀ ਕਿੰਨੇ ਕੁਛ ਬਣਾਇਆ ਕੀ ਹੋਏ ਆਹ ਦੇਖੋ ਗੁੱਡੇ ਹੈਪੀ ਲੋਹੜੀ ਵਾਲੇ ਵੀ ਇੱਕ ਥੋੜ੍ਹੇ ਨਹੀਂ ਬਣਾਏ ਸੀ ਕਾਫੀ ਜ਼ਿਆਦਾ ਬਣਾਏ ਸੀ ਗੁੱਡੇ ਇਹ 10-12 ਹੈਗੇ ਸੀ ਆਹ ਦੇਖਣਾ ਗਿਣਤੀ ਕਰ ਲੈਣਾ ਤੁਸੀਂ 2-3-4-5-6-7 ਸੱਤ ਅਤੇ ਇੱਕ ਅੱਧਾ ਇੱਕ ਅੱਧਾ ਉੱਤੇ ਪਿਆ ਹੁਣ ਉੱਡਾ ਆਹ ਦੇਖੋ ਡਿਜ਼ਾਇਨ ਆਹ ਵੀ ਬਹੁਤ ਸਹੀ ਬਣਿਆ ਉੱਡਾ ਆਹ ਦੇਖੋ ਗੁੱਡਾ ਬਹੁਤ ਇਹਦੇ ਉੱਤੇ ਸਕੈਚਿੰਗ ਕੀਤੀ ਹੋਈ ਬਟ ਉਹ ਗੱਲ ਨਹੀਂ ਬਣੀ ਸੀ ਤਾਂ ਦੋ ਕੀਤੇ ਹੋਏ ਆਹ ਦੇਖੋ ਬਟ ਉਹ ਗੱਲ ਨਹੀਂ ਬਣੀ ਬਸ ਦੋ ਹੀ ਬਣਾ ਕੇ ਛੱਡ ਦਿੱਤੇ ਸਕੈਚ ਕਰਨ 'ਚ ਮੈਂ ਸੋਚਿਆ ਸੀ ਘੱਟ ਟਾਈਮ ਲੱਗਿਆ ਬਟ ਜ਼ਿਆਦਾ ਟਾਈਮ ਲੱਗ ਗਿਆ ਬਾਕੀ ਉਹ ਪਿੱਛੇ 3 ਤਾਵੇ ਪਏ ਹੋਏ ਆ ਉਹਨਾਂ ਦੀ ਵੀਡੀਓ ਆਈ ਹੈਗੀ ਜ਼ਿਆਦਾ ਇਕੱਠੇ ਹੋਣਗੇ ਨਾ ਕਿਉਂਕਿ 4-5 ਹੈਗੇ ਆ ਜੀ ਵੀਡੀਓ ਬਣਾਉਣ ਦਾ ਫਾਇਦਾ ਨਹੀਂ ਹੈਗਾ ਕੋਈ ਜ਼ਿਆਦਾ ਹੀ ਹੋਣਗੇ ਨਾ ਫਿਰ ਬਣਾਵਾਂ ਵੀਡੀਓ ਅਤੇ ਇੱਕ ਆਹ ਗੁੱਡਾ ਚੈੱਕ ਕਰੋ ਆਹ ਮੈਂ ਜੋੜੀ ਬਣਾਈ ਸੀ ਲਾਸਟ 2 ਗੁੱਡੇ ਵੱਧ ਗਏ ਸੀ ਫਿਰ ਮੈਂ ਡਿਜ਼ਾਇਨ ਪਾ ਦੀ ਇਹਨਾਂ ਨੂੰ ਆਹ ਦੇਖੋ ਆਹ ਪੋਣੀ ਦਾ ਗੁੱਡਾ ਹੈਗਾ ਜੀ ਇੰਨਾ ਧਿਆਨ ਰੱਖਣਾ ਸਾਰੇ ਗੁੱਡੇ ਇੰਨਾ ਡਿਜ਼ਾਇਨਿੰਗ ਵਿਖਾਈ ਆ ਸਾਰੇ ਪੋਣੀ 'ਚ ਹੈਗੇ ਆ ਅਤੇ ਕੋਈ ਨਹੀਂ ਕਿ ਜ਼ਿਆਦਾ ਵੱਡਾ ਗੁੱਡਾ ਹੈਗਾ ਸਾਰੇ ਹੀ ਪੋਣੀ ਦੇ ਵਿੱਚ ਹੈਗੇ ਗੁੱਡੇ ਅਤੇ ਡਿਜ਼ਾਇਨ ਸਾਰੇ ਵੇਖ ਹੀ ਲਿੱਤੇ ਹੋਣਗੇ ਹੁਣ ਤੁਸੀਂ ਅਤੇ ਬਸ ਅੱਜ ਦੀ ਵੀਡੀਓ 'ਚ ਬਸ ਨਿੱਕੇ ਗੁੱਡੇ ਵਿਖਾਉਣੇ ਸੀ ਫਿਰ ਕੱਲ੍ਹ ਅੱਜ ਤਾਂ ਹਵਾ ਵੀ ਵਧੀਆ ਚੱਲਦੀ ਪਈ ਕੋਸ਼ਿਸ਼ ਕਰਾਂਗਾ ਇਹਨਾਂ 'ਚ ਇੱਕ ਵੱਡੀ ਪਤੰਗ ਡਾਵਾਂਗਾ ਕੋਈ ਇੱਕ ਛੜਾੜਾ ਪਈ ਹੋਈ ਉਹਦੀ ਫਲਾਇੰਗ ਡੱਸ ਦੀ ਵੀਡੀਓ ਲੈ ਕੇ ਆਵਾਂਗਾ ਕਿਉਂਕਿ ਉਹਦੇ ਵਿੱਚ ਕਾਗਜ਼ ਜਿਹੜਾ ਲੱਗਾ ਉਹ ਹੋ ਗਈ ਹੈ ਪਿੱਛੇ ਅਤੇ ਆਹ ਲਿੱਕਾਂ ਜਿਹੜੀਆਂ ਰੰਗਣਗੀਆਂ ਉਹ 'ਚ ਕਾਗਜ਼ ਪਾਕਿਸਤਾਨੀ ਲੱਗਾ ਹੈ ਨਾ ਅਤੇ ਉਹਦੀ ਫਲਾਇੰਗ ਡੱਸ ਦੀ ਵੀਡੀਓ ਕਰਦੇ ਹਾਂ ਕਿਉਂਕਿ ਇੱਥੇ ਅੰਮ੍ਰਿਤਸਰ 'ਚ ਡਾਈ ਵੀ ਨਹੀਂ ਗਏ ਨੇ ਪਤੰਗ ਅਤੇ ਨਾ ਹੀ ਹੈਗੀ ਵੀ ਨਹੀਂ ਗਏ ਗੁੰਮ ਇੱਕੋ ਹੀ ਹੈਗੀ ਹੈ ਇਹ ਤਾਂ ਬਾਕੀ ਬਣਾਉਣ ਵਾਲੇ ਬਣਾ ਹੀ ਲੈਂਦੇ ਆ ਅਤੇ ਬਸ ਅੱਜ ਦੀ ਵੀਡੀਓ 'ਚ ਗੁੱਡੇ ਵਿਖਾਉਣੇ ਸੀ ਪੌਣੀ ਦੇ ਸਾਰੇ ਗੁੱਡੇ ਮੈਂ ਸਾਰੇ ਵਿਖਾ ਦਿੱਤੇ ਇੱਕ ਇੱਕ ਕਰਕੇ ਗੁੱਡਾ ਵਿਖਾਇਆ ਅਤੇ ਬਸ ਅੱਜ ਦੀ ਵੀਡੀਓ ਇੱਥੇ ਖਤਮ ਕਰਦਾ ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ